ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਆਪਣੇ YouTube ਚੈਨਲ ਐਗਜ਼ਾਮ ਜਵਾਬ ਦੇ ਵਿੱਚ। ਤੇ ਦੋਸਤੋ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਬਹੁਤ ਵੱਡੀ ਅਪਡੇਟ ਜੋ ਆ ਚੁੱਕੀ ਹੈ। ਇਹ ਅਪਡੇਟ ਹੈ ਜੀ PEED+B ਦੀ ਆਫੀਸ਼ੀਅਲ ਵੈਬਸਾਈਟ ਦੇ ਉੱਤੇ। ਤੇ ਇਹ ਨੋਟਿਸ ਹੈ ਜੋ ਤੁਸੀਂ ਦੇਖ ਰਹੇ ਹੋਵੋਗੇ ਕਿ ਅੱਜ ਦੋ ਨਵੇਂ ਨੋਟਿਸ ਜਾਰੀ ਹੋ ਚੁੱਕੇ ਹਨ। ਇਹ ਨੋਟਿਸ ਹਨ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੋਵੇਗਾ ਕਿ ਥੋੜ੍ਹੇ ਟਾਈਮ ਪਹਿਲਾਂ PEED+B ਵੱਲੋਂ ਕਲਰਕ ਪੋਸਟ ਦੇ ਜੋ ਐਡਵਰਟਾਈਜ਼ਮੈਂਟ ਨੰਬਰ ਸੀ 17/2021, ਇਸ ਦਾ ਰਿਜ਼ਲਟ ਜੋ ਅਨਾਉਂਸ ਕੀਤਾ ਗਿਆ ਸੀ। ਤੇ ਇਸ ਤੋਂ ਬਾਅਦ ਇਹਨਾਂ ਦੀ ਟਾਈਪਿੰਗ ਟੈਸਟ 3 ਲਿਆ ਗਿਆ ਸੀ। ਤੇ ਹੁਣ ਟਾਈਪਿੰਗ ਟੈਸਟ 3 ਵਿੱਚ ਜੋ ਕੁਆਲੀਫਾਈ ਕੀਤੇ ਕੈਂਡੀਡੇਟ ਨੇ ਉਹਨਾਂ ਦੀ ਫਿਰ ਕਾਉਂਸਲਿੰਗ ਜੋ 1 ਜਾਂ 2 ਦਿਨ ਪਹਿਲਾਂ ਕਰਵਾਈ ਗਈ ਸੀ। ਤੇ ਹੁਣ ਵਾਰੀ ਆ ਚੁੱਕੀ ਹੈ ਜੀ ਇਹਨਾਂ ਸਾਰਿਆਂ ਤੋਂ ਬਾਅਦ ਜੀ ਕੈਂਡੀਡੇਟ ਨੂੰ ਜੋ ਪ੍ਰੈਫਰੈਂਸ ਦੇਣ ਲਈ, ਯਾਨੀ ਕਿ ਵੱਖ-ਵੱਖ ਡਿਪਾਰਟਮੈਂਟ ਦੇ ਵਿੱਚ ਤੁਸੀਂ ਆਪਣੀ ਪ੍ਰੈਫਰੈਂਸ ਕਿਵੇਂ ਭਰ ਸਕਦੇ ਹੋ, ਉਹ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਦੱਸਾਂਗਾ। ਤੇ ਉਸ ਤੋਂ ਪਹਿਲਾਂ ਜੇਕਰ ਤੁਸੀਂ ਨਵੇਂ ਆਏ ਹੋ, ਪਲੀਜ਼ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ। ਤੇ ਇਹਨਾਂ ਦੋਨੋਂ ਜੋ ਨੋਟੀਫਿਕੇਸ਼ਨ ਦਾ ਲਿੰਕ ਤੁਹਾਨੂੰ ਸਾਡੇ ਟੈਲੀਗ੍ਰਾਮ ਚੈਨਲ ਤੇ ਮਿਲ ਜਾਵੇਗਾ, ਉਸ ਦਾ ਲਿੰਕ ਵੀ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਤੇ ਦੋਸਤੋ ਸਭ ਤੋਂ ਪਹਿਲਾਂ ਅਸੀਂ ਨੋਟਿਸ ਇਹ ਡਾਊਨਲੋਡ ਕਰਦੇ ਹਾਂ ਕਿ ਇਹਨਾਂ ਦੀ ਜੋ ਕਾਉਂਸਲਿੰਗ ਕਰਵਾਈ ਗਈ ਸੀ 21/12/2022 ਤੋਂ ਲੈ ਕੇ ਤੇ 22/12/2022 ਤੱਕ। ਤੇ ਹੁਣ ਇਹ ਜੋ ਕੈਂਡੀਡੇਟ ਨੇ ਇਸ ਦਾ ਪੂਰਾ ਤੁਹਾਨੂੰ ਜੋ ਮੈਂ ਇੱਕ ਨਵੀਂ ਨੋਟਿਸ ਜੋ ਆ ਚੁੱਕਿਆ ਹੈ ਉਹ ਦੱਸਾਂਗਾ। ਤੇ ਦੋਸਤੋ ਇੱਥੇ ਤੁਸੀਂ ਨੋਟਿਸ ਨੂੰ ਦੇਖ ਸਕਦੇ ਹੋ ਤੇ ਇਹ ਦੇਖ ਸਕਦੇ ਹੋ ਕਿ ਇਹ ਜੋ ਇਸ਼ਤਿਹਾਰ ਨੰਬਰ ਸੀ 17/2021 ਕਲਰਕ ਭਰਤੀ ਦਾ, ਇਹ ਜੋ ਇਸ਼ਤਿਹਾਰ ਸੀ ਇਸ ਦਾ ਜੋ ਕਿ ਟਾਈਪਿੰਗ ਟੈਸਟ 3 ਲਿਆ ਗਿਆ ਸੀ। ਇਸ ਵਿੱਚ ਸਫਲ ਹੋਏ ਉਮੀਦਵਾਰਾਂ ਨੂੰ ਵਿਭਾਗਾਂ ਦੀ ਪ੍ਰੈਫਰੈਂਸ ਆਨਲਾਈਨ ਮੋਡ ਦੇ ਦੁਆਰਾ ਤੁਸੀਂ ਭਰ ਸਕਦੇ ਹੋ। ਤੇ ਕਦੋਂ ਕਰ ਸਕਦੇ ਹੋ? ਅੱਜ ਤੋਂ, ਯਾਨੀ ਕਿ 24 ਤਰੀਕ ਤੋਂ ਲੈ ਕੇ 26 ਤਰੀਕ ਤੱਕ ਤੁਸੀਂ ਇਹਨਾਂ ਨੂੰ ਜੋ ਪ੍ਰੈਫਰੈਂਸ ਨੂੰ ਦੇ ਸਕਦੇ ਹੋ। ਤੇ ਅੱਗੇ ਤੁਹਾਨੂੰ ਦੱਸਾਂਗਾ ਕਿ ਤੁਸੀਂ ਪ੍ਰੈਫਰੈਂਸ ਕਿਵੇਂ ਭਰ ਸਕਦੇ ਹੋ। ਤੇ ਜੇਕਰ ਤੁਹਾਨੂੰ ਆਪਣਾ ID ਜਾਂ ਪਾਸਵਰਡ ਨਹੀਂ ਪਤਾ, ਉਹ ਵੀ ਤੁਹਾਨੂੰ ਦੱਸਾਂਗਾ ਕਿ ਤੁਸੀਂ ਬਿਨਾਂ ਫੋਰਗੇਟ ਕੀਤੇ ਕਿਵੇਂ ਦੇਖ ਸਕਦੇ ਹੋ ਉਸ ID ਤੇ ਪਾਸਵਰਡ ਨੂੰ, ਤੇ ਆਪਣੇ ਤੁਸੀਂ ਪ੍ਰੈਫਰੈਂਸ ਕਿਵੇਂ ਭਰ ਸਕਦੇ ਹੋ। ਤੇ ਇੱਥੇ ਦੇਖ ਸਕਦੇ ਹੋ ਕਿ ਤੁਸੀਂ ਇਸ ਨੂੰ ਜੋ ਕਰਨ ਦੇ ਲਈ ਕੀ ਇੱਥੇ ਇੰਸਟਰਕਸ਼ਨ ਦਿੱਤੀ ਗਈ ਹੈ। ਸਭ ਤੋਂ ਪਹਿਲੇ ਤੁਸੀਂ ਯੂਜ਼ਰ ਨੇਮ ਭਰਨਾ ਹੈ ਤੇ ਪਾਸਵਰਡ ਭਰਨਾ ਹੈ। ਪਾਸਵਰਡ ਤੁਹਾਡੀ ਜੋ ਡੇਟ ਆਫ ਬਰਥ ਹੋ ਜਾਵੇਗੀ। ਤੇ ਇੱਥੇ ਇਹ ਵੀ ਦੇਖ ਸਕਦੇ ਹੋ ਕਿ ਜੋ ਨੋਟਿਸ ਆਇਆ ਹੈ ਕਿ ਜਿਹੜਾ ਤੁਸੀਂ ਪ੍ਰੈਫਰੈਂਸ ਆਨਲਾਈਨ ਜੇ ਕੈਂਡੀਡੇਟ ਨਹੀਂ ਭਰਨਗੇ ਤਾਂ ਉਹਨਾਂ ਦੇ ਵਿਭਾਗਾਂ ਦੀ ਪ੍ਰੈਫਰੈਂਸ ਦੀ ਤਰਤੀਬ ਉਹੀ ਮੰਨੀ ਜਾਵੇਗੀ ਜਿਹੜੀ ਤਰਤੀਬ ਵਿੱਚ ਅਸਾਮੀਆਂ ਦਾ ਵੇਰਵਾ ਵਿਭਾਗ ਵਾਈਜ਼ ਸ਼ੋਧ ਪੱਤਰ 8/7/2022 ਵਿੱਚ ਉਪਲਬਧ ਦਰਜ ਹੈ। ਯਾਨੀ ਕਿ ਕਈ ਕੈਂਡੀਡੇਟ ਨੂੰ ਇਸ ਬਾਰੇ ਨਹੀਂ ਪਤਾ ਹੋਏਗਾ ਤਾਂ ਉਹ ਆਨਲਾਈਨ ਜੋ ਇਸ ਦੀ ਪ੍ਰੈਫਰੈਂਸ ਨਹੀਂ ਭਰਨਗੇ ਤਾਂ ਉਹਨਾਂ ਨੂੰ ਵੀ ਜੋ ਪ੍ਰੈਫਰੈਂਸ ਹੈ ਉਹ ਵਿਭਾਗ ਵੱਲੋਂ ਦਿੱਤੀ ਜਾ ਸਕਦੀ ਹੈ। ਤੇ ਇਸ ਦੇ ਵਿੱਚ ਇੱਥੇ 4 ਨੰਬਰ ਜੋ ਪੈਰਾ ਹੈ ਉਸ ਨੂੰ ਦੇਖ ਸਕਦੇ ਹੋ। ਜਿਹੜੇ ਯੋਗ ਉਮੀਦਵਾਰ ਸਾਰੇ ਵਿਭਾਗਾਂ ਵਿੱਚ ਕੇਵਲ ਕੁਝ ਵਿਭਾਗਾਂ ਦੀ ਪ੍ਰੈਫਰੈਂਸ ਆਨਲਾਈਨ ਦਰਜ ਕਰਨਗੇ, ਉਹਨਾਂ ਉਮੀਦਵਾਰਾਂ ਦੀ ਰਹਿੰਦੇ ਵਿਭਾਗਾਂ ਦੀ ਪ੍ਰੈਫਰੈਂਸ ਆਟੋਮੈਟਿਕਲੀ ਜੋ ਉਸੀ ਤਰਤੀਬ ਵਿੱਚ ਦਰਜ ਕੀਤੀ ਜਾਵੇਗੀ ਜਿਹੜੀ ਤਰਤੀਬ ਵਿੱਚ ਅਸਾਮੀਆਂ ਦਾ ਵੇਰਵਾ ਵਿਭਾਗ ਵੱਲੋਂ ਸ਼ੋਧ ਮਿਤੀ ਜੋ 8/7/2022 ਬੋਰਡ ਦੀ ਸਾਈਟ 'ਤੇ ਉਪਲਬਧ ਹੈ। ਇਸ ਦਾ ਮਤਲਬ ਇਹ ਹੈ ਕਿ ਕਈ ਕੈਂਡੀਡੇਟ ਵਿੱਚ ਅਜਿਹੇ ਵੀ ਹੋਣਗੇ ਜਿਹੜੇ ਕਿ ਜੇਕਰ 20 ਪ੍ਰੈਫਰੈਂਸ ਤੁਸੀਂ ਭਰਨੀ ਹੈ ਤਾਂ ਉਹ ਸਿਰਫ ਪਹਿਲੀਆਂ 10 ਜਾਂ ਵਿੱਚੋਂ ਵਿੱਚ ਅਸਾਮੀ ਜੋ 10 ਪ੍ਰੈਫਰੈਂਸ ਨੂੰ ਵਿਭਾਗਾਂ ਨੂੰ ਜੋ ਸਿਲੈਕਟ ਕਰਨਗੇ ਤੇ ਬਾਕੀਆਂ ਨੂੰ ਉਹ ਛੱਡ ਦੇਣਗੇ। ਤਾਂ ਇਹਨਾਂ ਦੇ ਵੀ ਇਹੀ ਕਾਰਨ ਹੈ ਕਿ ਬਾਕੀ ਜੋ 10 ਜਿਹੜੇ ਵਿਭਾਗ ਹਨ ਉਹ ਉਹਨਾਂ ਨੂੰ ਆਟੋਮੈਟਿਕ ਹੀ ਇਹਨਾਂ ਨੂੰ ਦੇ ਦਿੱਤੇ ਜਾਣਗੇ। 5 ਨੰਬਰ 'ਤੇ ਤੁਸੀਂ ਦੋਸਤੋ ਦੇਖ ਸਕਦੇ ਹੋ ਕਿ ਜਿਹੜੇ ਉਮੀਦਵਾਰ ਜੋ 26 ਤਰੀਕ ਤੱਕ ਆਪਣੀ ਪ੍ਰੈਫਰੈਂਸ ਦੇ ਸਕਣਗੇ ਤੇ ਉਹ ਆਪਣੀ ਪ੍ਰੈਫਰੈਂਸ ਵਿੱਚ ਤਬਦੀਲੀ ਵੀ ਕਰ ਸਕਣਗੇ। ਤਾਂ ਇਹ ਤੁਹਾਡੀ 26 ਤਰੀਕ ਤੱਕ ਤੁਸੀਂ ਪ੍ਰੈਫਰੈਂਸ ਨੂੰ ਬਦਲ ਵੀ ਜੋ ਕਰ ਸਕਦੇ ਹੋ। ਉਸ ਤੋਂ ਬਾਅਦ 6 ਨੰਬਰ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਪ੍ਰੈਫਰੈਂਸ ਕਿਹੜੇ ਉਮੀਦਵਾਰ ਦੇ ਸਕਣਗੇ ਜੋ ਕਿ ਟਾਈਪਿੰਗ ਟੈਸਟ 3 ਵਿੱਚ ਕੁਆਲੀਫਾਈ ਹੋਏ ਹਨ ਤੇ ਜਿਨ੍ਹਾਂ ਦੀ ਕਾਉਂਸਲਿੰਗ 21/12/2022 ਤੋਂ ਲੈ ਕੇ 22/12/2022 ਤੱਕ ਜਿਨ੍ਹਾਂ ਨੇ ਅਟੈਂਡ ਕੀਤੀ ਸੀ। ਤੇ ਉਸ ਤੋਂ ਬਾਅਦ ਵਿਭਾਗਾਂ ਦੀ ਪ੍ਰੈਫਰੈਂਸ ਨੂੰ ਸੁਰੱਖਿਅਤ ਤਰੀਕੇ ਨਾਲ ਭਰਨ ਲਈ ਉਮੀਦਵਾਰ ਆਪਣਾ ਪਾਸਵਰਡ OTP ਜੋ ਕਿ ਰਜਿਸਟਰਡ ਮੋਬਾਈਲ ਨੰਬਰ 'ਤੇ ਪ੍ਰਾਪਤ ਹੋਵੇਗਾ ਰਾਹੀਂ ਰੀਸੈਟ ਕਰ ਸਕਦੇ ਹਨ। 7 ਨੰਬਰ ਨੂੰ ਤੁਸੀਂ ਦੇਖ ਹੀ ਸਕਦੇ ਹੋ ਕਿ ਇਹ ਜੋ ਚੀਜ਼ ਹੈ ਮੈਨੂੰ ਬਹੁਤ ਸਹੀ ਲੱਗੀ ਹੈ ਕਿ ਇਸ ਵਿੱਚ ਤੁਹਾਨੂੰ ਜੋ ਇੰਸਟਰਕਟ ਕੀਤਾ ਗਿਆ ਹੈ ਕਿ ਤੁਸੀਂ ਆਪਣੀ ਪ੍ਰੈਫਰੈਂਸ ਜੋ ਭਰ ਕੇ ਆਪਣਾ ਪਾਸਵਰਡ ਨੂੰ ਰੀਸੈਟ ਕਰ ਸਕਦੇ ਹੋ ਤੇ ਆਪਣੇ ਪਾਸਵਰਡ ਨੂੰ ਜੋ ਹੋਰ ਰੱਖ ਸਕਦੇ ਹੋ। ਉਹ ਤੁਹਾਨੂੰ ਮੈਂ ਅੱਗੇ ਦੱਸਾਂਗਾ ਉਹ ਕਿਸ ਤਰ੍ਹਾਂ ਤੁਸੀਂ ਕਰਨਾ ਹੈ। ਤੇ ਹੁਣ ਗੱਲ ਕਰਦੇ ਹਾਂ ਤੁਸੀਂ ਪ੍ਰੈਫਰੈਂਸ ਨੂੰ ਕਿਵੇਂ ਭਰ ਸਕਦੇ ਹੋ ਆਨਲਾਈਨ ਤਰੀਕੇ ਰਾਹੀਂ। ਤੇ ਤੁਹਾਨੂੰ ਇਸ ਦਾ ਲਿੰਕ ਤੁਹਾਨੂੰ ਸਾਡੇ ਟੈਲੀਗ੍ਰਾਮ ਚੈਨਲ 'ਤੇ ਮਿਲ ਜਾਵੇਗਾ ਤੇ ਇੱਕ ਇਹੋ ਜਿਹਾ ਜੋ ਪੇਜ ਆ ਜਾਵੇਗਾ ਤੇ ਇਸ ਪੇਜ 'ਤੇ ਜੋ ਇੰਸਟਰਕਸ਼ਨ ਜੋ ਦਿੱਤੀ ਹੋਵੇਗੀ ਤੇ ਤੁਹਾਨੂੰ ਇੱਥੇ ਇੱਕ ਆਪਸ਼ਨ ਦਿਖਾਈ ਦੇ ਰਿਹਾ ਹੋਵੇਗਾ ਲੌਗਇਨ ਦਾ, ਤੁਸੀਂ ਲੌਗਇਨ 'ਤੇ ਕਲਿੱਕ ਕਰ ਦੇਣਾ ਹੈ।
ਲੌਗਇਨ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਆਪਣਾ ਐਪਲੀਕੇਸ਼ਨ ਨੰਬਰ ਭਰ ਸਕਦੇ ਹੋ ਅਤੇ ਆਪਣੇ ਪਾਸਵਰਡ ਨੂੰ ਭਰ ਸਕਦੇ ਹੋ। ਇੱਥੇ ਤੁਸੀਂ ਲੌਗਇਨ ਕਰ ਸਕਦੇ ਹੋ। ਅਤੇ ਦੋਸਤੋ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜੇਕਰ ਤੁਹਾਨੂੰ ਫੋਰਗੇਟ ਕਰਨਾ ਹੋਵੇ ID ਜਾਂ ਪਾਸਵਰਡ, ਤਾਂ ਤੁਸੀਂ ਉਸ ਤੋਂ ਬਿਨਾਂ ਵੀ ਜੋ ਫਾਰਮ ਨੂੰ ਜੋ ਭਰ ਸਕਦੇ ਹੋ ਫੋਰਗੇਟ ਕੀਤੇ ਬਿਨਾਂ, ਉਹ ਦੱਸਾਂਗਾ ਕਿਵੇਂ। ਅਤੇ ਦੋਸਤੋ ਇੱਥੇ ਤੁਸੀਂ ਜੋ ਲਿਸਟ ਨੂੰ ਦੇਖ ਸਕਦੇ ਹੋ, ਅਤੇ ਇਸ ਦੇ ਵਿੱਚ ਉਹੀ ਕੈਂਡੀਡੇਟ ਹੋਣਗੇ ਜਿਹੜੇ ਕਿ ਕੁਆਲੀਫਾਈ ਹੋਏ ਹੋਣਗੇ ਜੋ ਟਾਈਪਿੰਗ ਟੈਸਟ 3 ਵਿੱਚ, ਅਤੇ ਉਹੀ ਜੋ ਕੈਂਡੀਡੇਟ ਡਿਪਾਰਟਮੈਂਟ ਲਈ ਪ੍ਰੈਫਰੈਂਸ ਜੋ ਭਰਨਗੇ ਵੱਖ-ਵੱਖ ਡਿਪਾਰਟਮੈਂਟ ਲਈ, ਅਤੇ ਉਹਨਾਂ ਦਾ ਇੱਥੇ ਐਪਲੀਕੇਸ਼ਨ ਨੰਬਰ ਅਤੇ ਡੇਟ ਆਫ ਬਰਥ ਨੂੰ ਤੁਸੀਂ ਦੇਖ ਕੇ ਜੋ ਆਪਣੇ ID ਨੂੰ ਲੌਗਇਨ ਕਰ ਸਕਦੇ ਹੋ ਅਤੇ ਪ੍ਰੈਫਰੈਂਸ ਨੂੰ ਭਰ ਸਕਦੇ ਹੋ। ਅਤੇ ਇੱਥੇ ਤੁਹਾਨੂੰ ਫੋਰਗੇਟ ਕਰਨ ਦੀ ਵੀ ਕੋਈ ਲੋੜ ਨਹੀਂ ਹੈ। ਅਤੇ ਇੱਥੇ ਤੁਹਾਡਾ ਐਪਲੀਕੇਸ਼ਨ ਨੰਬਰ ਇੱਥੇ ਹੋਵੇਗਾ ਅਤੇ ਇੱਥੇ ਤੁਹਾਡੀ ਡੇਟ ਆਫ ਬਰਥ ਵੀ ਹੋਵੇਗੀ। ਜੇਕਰ ਤੁਹਾਨੂੰ ਐਪਲੀਕੇਸ਼ਨ ਨੰਬਰ ਯਾਦ ਨਹੀਂ ਹੈ ਤਾਂ ਤੁਸੀਂ ਇੱਥੋਂ ਦੇਖ ਕੇ ਆਪਣੀ ID ਨੂੰ ਦੇਖ ਸਕਦੇ ਹੋ ਅਤੇ ਆਪਣੀ ਪ੍ਰੈਫਰੈਂਸ ਨੂੰ ਭਰ ਸਕਦੇ ਹੋ। ਅਤੇ ਇੱਥੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਦੋਂ ਤੁਸੀਂ ਪ੍ਰੈਫਰੈਂਸ ਭਰੋਗੇ ਤਾਂ ਤੁਸੀਂ ਆਪਣੇ ID ਜਾਂ ਪਾਸਵਰਡ ਨੂੰ ਫੋਰਗੇਟ ਕਰਕੇ ਰੀਸੈਟ ਪਾਸਵਰਡ ਕਰਕੇ ਉਸ 'ਤੇ ਨਵਾਂ ਪਾਸਵਰਡ ਤੁਸੀਂ ਰੱਖ ਸਕਦੇ ਹੋ। ਨਹੀਂ ਤਾਂ ਤੁਹਾਡਾ ਕੋਈ ID ਅਤੇ ਪਾਸਵਰਡ ਨੂੰ ਦੇਖ ਕੇ ਤੁਹਾਡੀ ID ਨੂੰ ਲੌਗਇਨ ਕਰਕੇ ਤੁਹਾਡੀ ਪ੍ਰੈਫਰੈਂਸ ਨੂੰ ਅਦਲਾ ਬਦਲੀ ਕਰ ਸਕਦਾ ਹੈ। ਇਸੇ ਕਰਕੇ ਹੀ 7 ਨੰਬਰ ਪੈਰਾ ਜੋ ਤੁਹਾਨੂੰ ਪਹਿਲਾਂ ਲਿਸਟ ਦੱਸੀ ਸੀ, ਤਾਂ ਉਹ ਕੈਂਡੀਡੇਟ ਜੋ ID ਅਤੇ ਪਾਸਵਰਡ ਨੂੰ ਪ੍ਰੈਫਰੈਂਸ ਭਰਨ ਤੋਂ ਬਾਅਦ ਆਪਣੀ ਜੋ ਪਾਸਵਰਡ ਨੂੰ ਰੀਸੈਟ ਕਰ ਸਕਦੇ ਹਨ। ਅਤੇ ਦੋਸਤੋ ਇਸ ਤਰ੍ਹਾਂ ਤੁਸੀਂ ਇਸ ਸਾਰੇ ਪ੍ਰੋਸੈਸ ਨੂੰ ਦੇਖ ਸਕਦੇ ਹੋ। ਆਈ ਹੋਪ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ। ਅਤੇ ਚੱਲਦੇ ਹਾਂ, ਮਿਲਦੇ ਕਿਸੇ ਹੋਰ ਨੈਕਸਟ ਵੀਡੀਓ ਦੇ ਵਿੱਚ।